पक्का जलाता ही यार बल्ब नहीं है तो लस्का नहीं दिया हाँ ये कर कटने लगे हैं। अच्छा रूला
सोने वाले मारे कुड़ी है क्या खड़ा नहीं बच्चे दी ये क्या खड़ा ਇਹਦਾ ਨੰਬਰ ये क्या बे ਹੋ ਰਹੇਗੀ ये इसके ऊपर बाद में लगाना वो भी नहीं लगा रहे ਜਦੋਂ ਕੰਮ ਕਰਨ ਨੂੰ ਦਿਲ ਨਾ ਕਰੇ ਤੇ ਉਦੋਂ ਕਰਦੇ ਹੁੰਦੇ ਨਾ ਜਿੱਦਾਂ ਹੌਲੀ ਹੌਲੀ ਐਨਾ ਸੋਚੇ ਜੇ ਕੰਮ ਕਰਨ ਦਿਲ ਕਰੇ ਫੋਟੋ ਬਾਅਦ ਪਹਿਲਾਂ ਵੱਡੇ ਭੈਣ ਸਾਹਮਣੇ ਆਹੋ ਨੋਮੀ ਤਾਂ ਇੱਥੇ ਹੀ ਸੀਗਾ ਮੈਂ ਤੇ 9 ਵਜੇ ਦਾ ਆਇਆ ਵਾਂ ਇਸੇ ਲਈ ਤਾਂ ਤੂੰ ਲੈ ਜਾਣਾ ਫਿਰ ਅੱਗੂ ਤੇਰਾ ਮੈਂ ਵੇਖ ਹੀ ਬੰਦਾ ਜਾਂਦਾ ਟਾਈਮ ਕਰ तो आके नहीं लग जाना हम मंगा तो बड़ा वाला ये दो जोड़े ले गए ये कल भी काट ਕਾਲੀ ਅਮਰੂਦ ਆ ਸਭ ਟਾਈਮ ਲੱਗਾ ਹੀ ਹੈ ਸਭ ਤੋਂ
ਇਹਨਾਂ ਦੇ ਵਜੀ ਨੇ ਇਹ ਮੇਰੇ ਆਦੇ ਵਿੱਚ ਘਰ ਤੇਰੀ ਫੋਨ ਦੇ ਵਿੱਚ ਘਰ ਸੈਂਟਰ ਅੱਛਾ ਤੂੰ ਦਿਲ ਨੂੰ ਕਿਹੜਾ ਉੱਤੇ ਠੀਕ ਹੈ आया